किसानी पंजाब दी सहरग है अते इस सहरग ते अंगूठा रखण दीआं कोशिशां खिलाफ पंजाब ही नहीं जिथे जिथे पंजाबी वसे हन किसानी दी हमायत विच सड़कां ते आ नितरे हन। इह तस्वीरां यूके तों सामने आईआं हन। साउथ हाल किसान रैली विच इन्हां पंजाबीआं नूं खराब मौसम 10,000 पाउंड दा फाइन अते कोविड दे सख्त रूल वी नहीं रोक सके। साउथ हाल दीआं सड़कां पंजाब दे किसानां दी हमायत विच नितरे प्रवासी पंजाबीआं नाल भरीआं नजर आईआं। की बजुर्ग, की बच्चे, की जवान अते की औरतां प्रवासी पंजाबी केंद्र सरकार दे इना किसानी कानूनों खिलाफ रोस जताउंदे नजर आए। हुण दा कहना है कि असी रैली कढ़न लई लगा 10,000 पाउंड दा फाइन भर के रैली कढ़ रहे हां। सानू इस दा कोई मलाल नहीं, साडे लई किसानां दे हक विच खड़ना अहम है। असी सारे खेतीबाड़ी वाले परिवारां चों हां। इहनां दा कहना है कि पंजाब विच साडे भरा सड़कां रेल ट्रैकां उपर बैठे हन तां साडा वी फर्ज बणदा है कि असी अपने भरावां दी इस लड़ाई विच साथ दईए। बेशक सत समुंदर पार बैठे हां पर साडा दिल पंजाब विच वसदा है अते अज पंजाब दी किसानी खतरे विच है। असी अपना योगदान इत्थों ही पा रहे हां। इस दौरान होईयां तकरीरां विच इक नौजवान ने कहा कि पंजाबी ही सन जो हिंदुस्तान कोल जदों अनाज नहीं सी अते कटोरा फड़ बाहरों अनाज मंग रहे सन। हरी क्रांति राही इन्हां पंजाबियां ने ही मुल्क दे अन्न दे भड़ोले अनाज नाल भरे सन अते इसे हरी क्रांति ने उन्हां नूं निगल लिया अते जो बचिया खुचिया सी हुण सरकारां खोह लैण दीआं व्यौंतां कढ़ रहीआं हन। उन्हां नूं उन्हां दी मिट्टी तों वक्ख कीता जा रिहा है। किसान अन्नदाता है तां जमीन किसान दी मां है। असी उन्हां दा दर्द समझदे हां। साडे कोल इत्थे तां हुण इही रब बचदा है कि असी उन्हां दे हक विच आवाज़ बुलंद करिए। सो असी कर रहे हां। इकट्ठ नूं मुखातिब हुंदिआं श्री गुरु सिंह सभा साउथ हाल गुरुद्वारा दे प्रेजिडेंट गुरमेल सिंह मल्ली ने केंद्र सरकार नूं इन्हां काले कानूनां नूं वापस लैण दी गुहार लाई। साउथ हाल दीआं सड़कां किसान मजदूर एकता जिंदाबाद, भारत सरकार मुरदाबाद, इनकलाब जिंदाबाद, बोले सो निहाल अते विचों विच खालिस्तान जिंदाबाद दे नारिआं नाल गूंजदीआं नजर आईआं। इस तों पहलां शनिवार नूं वी लंडन विच मोटर रैली दौरान इह नारे सुणन नूं मिले सन जदों ट्रफालगर स्क्वेयर उपर नारेबाजी ਹੋਈ ਸੀ। ਸਿੱਖ ਕੌਂਸਲ ਯੂਕੇ ਦੇ ਬੁਲਾਰੇ ਰਾਜ ਮਾਨਵਿੰਦਰ ਸਿੰਘ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ 3 ਕਾਨੂੰਨ ਕਿਸਾਨਾਂ ਦੇ ਹੱਕ ਵਿੱਚ ਨਹੀਂ ਬਲਕਿ ਖਿਲਾਫ ਹਨ। ਅਸੀਂ ਪੂਰੀ ਸਿੱਖ ਲੀਡਰਸ਼ਿਪ ਅਤੇ ਪੰਜਾਬ ਦੀਆਂ ਸਾਰੀਆਂ ਸਿਆਸੀ ਧਿਰਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੀ ਸਿਆਸਤ ਨੂੰ ਕੁਝ ਦਿਨ ਪਾਸੇ ਰੱਖ, ਕਿਸਾਨੀ ਹਿੱਤਾਂ ਲਈ ਇੱਕ ਮੰਚ ਤੇ ਆ ਕੇ ਇਹਨਾਂ ਕਾਨੂੰਨਾਂ ਦਾ ਵਿਰੋਧ ਕਰੋ। ਹੁਣ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਇਸ ਕਦਮ ਨਾਲ ਪੰਜਾਬ ਦੀ ਕਿਸਾਨੀ ਜਿਸ ਵਿੱਚ ਖਾਸ ਕਰ ਸਿੱਖ ਵਸੋਂ ਹੈ ਪ੍ਰਭਾਵਿਤ ਹੋ ਰਹੀ ਹੈ। ਕੁਝ ਦਿਨ ਪਹਿਲਾਂ ਅਸੀਂ ਯੂਕੇ 280 ਮੈਂਬਰ ਪਾਰਲੀਮੈਂਟ ਨੂੰ ਲਿਖਿਆ ਸੀ ਕਿ ਇਹ ਮਸਲਾ ਭਾਰਤੀ ਹਾਈ ਕਮਿਸ਼ਨ ਸਾਹਮਣੇ ਚੁੱਕਣ। ਅਸੀਂ ਇਸ ਬਾਰੇ ਸਿੱਖ MP ਤਰਮਨਜੀਤ ਸਿੰਘ ਢੇਸੀ ਨੂੰ ਵੀ ਅਪੀਲ ਕੀਤੀ ਸੀ। ਸਿੱਖ MP ਤਰਮਨਜੀਤ ਸਿੰਘ ਢੇਸੀ ਦਾ ਕਹਿਣਾ ਹੈ ਕਿ ਸਾਨੂੰ ਕਿਸਾਨਾਂ ਦੀ ਹਮਾਇਤ ਕਰਨੀ ਚਾਹੀਦੀ ਹੈ। ਪਹਿਲਾਂ ਹੀ ਪੰਜਾਬ ਵਿੱਚ ਕਿਸਾਨੀ ਮਾੜੀ ਆਰਥਿਕਤਾ ਕਰਕੇ ਖੁਦਕੁਸ਼ੀਆਂ ਕਰ ਰਹੀ ਹੈ, ਉੱਪਰੋਂ ਹੋਰ ਭਾਰ ਪਾਇਆ ਜਾ ਰਿਹਾ ਹੈ। ਝੋਨਾ, ਰਾਈਸ, ਝੋਨਾ ਜੇ ਅਸੀਂ ਪੰਜਾਬ ਦੇ ਖੇਤੀਬਾੜੀ ਦਾ ਨਕਸ਼ਾ ਸਾਡੇ ਕਹਿਣ ਦੇ ਉੱਤੇ ਮੁਤਾਬਕ ਦੇ ਉੱਤੇ ਬਣਾਉਣੇ, ਅਸੀਂ ਕਦੀ ਝੋਨਾ ਨਹੀਂ ਇੱਦਾਂ ਬੀਜਣਾ ਹੁੰਦਾ। ਬਿਕਾਜ਼ ਰਾਈਸ ਪੈਡੀ ਕ੍ਰੌਪ ਇਜ਼ ਅ ਵਾਟਰ ਇੰਟੈਂਸਿਵ ਕ੍ਰੌਪ ਐਂਡ ਦੈਟ ਵਾਟਰ ਇਜ਼ ਬੀਇੰਗ ਡਰੇਨਡ ਫਰੋਮ ਪੰਜਾਬ ਗਰਾਊਂਡ ਵਾਟਰ ਲੈਵਲਸ। Because they want to raise the future of Punjab. So if we want to organize, one thing we can do is organize locally. We need to stop building these bridges between our local communities and taking away control from these big corporations. The Sikh diaspora has massive resources, and those resources need to be invested in Punjab. Right now, Punjab farmers can't sell their crop on the international market. If you go to any shop here, you'll see product of India, and it's sold at big corporations that then sell the same crops at a huge profit margin. If we want to interrupt that, we need to start organizing our own collectives that give Punjab farmers access to larger markets. That is a temporary solution. All of these issues go back down to our freedom and our economic, cultural, religious, natural resources. All those freedoms have been taken away and stripped from Punjab. This issue is the issue of our freedom, and this issue will only be solved when we establish our Azad Khalsa Raj. Khalistan! Jindabad! Khalistan! Jindabad! कनेडा विच भी वसदा पंजाबी भाईचारा किसानां दे हक विच आन नितरिया है। इह तस्वीरां कनेडा दीआं हन जिथे वड्डी गिनती च पंजाबी वसे हन जो हुण पंजाब दे किसानां दे हक विच रोस मुजाहरे करदे नजर आ रहे हन। इत्थे इकट्ठे हो के किसानां दे हक विच उहनां वल्लों विरोध कीता गया अते भारत सरकार खिलाफ जम के विरोध जाहर कीता गया। उन्होंने अपने हत्थां विच सेफ फार्मर ते पंजाब दे स्लोगन फड़े हुए सन। हुण दा कहना है कि असीं पंजाब दे किसानां दे नाल हां। अजिहा ना समझो कि साडी गिणती घट है, पर असीं कोविड-19 दीआं गाइडलाइन
ਨੂੰ ਫਾਲੋ ਕਰਦੇ ਹੋਏ ਆਪਣਾ ਰੋਸ ਮੁਜ਼ਾਹਰਾ ਕਰ ਰਹੇ ਹਾਂ। ਸਰਕਾਰਾਂ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ। ਸਾਨੂੰ ਸਮਝ ਨਹੀਂ ਆ ਰਿਹਾ ਹੈ ਕਿ ਸਭ ਕਿਉਂ ਕੀਤਾ ਜਾ ਰਿਹਾ ਹੈ। ਜਿੰਨੀਆਂ ਵੀ ਲਹਿਰਾਂ ਹਿੰਦੁਸਤਾਨ ਵਿੱਚ ਸ਼ੁਰੂ ਹੋਈਆਂ ਹਨ ਉਹਨਾਂ ਚੋਂ ਅਹਿਮ ਲਹਿਰਾਂ ਗਦਰ ਲਹਿਰ ਹੋਵੇ ਜਾਂ ਕਈ ਹੋਰ ਲਹਿਰਾਂ ਵਿਦੇਸ਼ੀ ਧਰਤੀ ਤੋਂ ਸ਼ੁਰੂ ਹੋਈਆਂ। ਅਸੀਂ ਹਰ ਵੀਕਐਂਡ ਤੇ 2 ਜਾਂ 3 ਦਿਨ ਬਾਅਦ ਇਕੱਠੇ ਹੋ ਕੇ ਅਜਿਹਾ ਹੀ ਸ਼ਾਂਤੀਪੂਰਨ ਢੰਗ ਨਾਲ ਪ੍ਰਦਰਸ਼ਨ ਕਰਾਂਗੇ, ਕਿਉਂਕਿ ਅਸੀਂ ਇੱਥੇ ਵੀ ਮਾਹੌਲ ਖਰਾਬ ਕਰਨਾ ਨਹੀਂ ਚਾਹੁੰਦੇ ਅਤੇ ਜਾਬਦੇ 'ਚ ਰਹਿੰਦੇ ਹੋਏ ਪੰਜਾਬ ਦੇ ਕਿਸਾਨਾਂ ਦਾ ਸਾਥ ਦੇ ਰਹੇ ਹਾਂ, ਉਹਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰ ਰਹੇ ਹਾਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਆਪਾਂ ਨੇ ਇਕੱਠ ਕੀਤਾ ਆਪਣੇ ਪੰਜਾਬੀ ਭਾਈਚਾਰੇ ਨੂੰ, ਅਸੀਂ ਆਪਣੇ ਪਾਕਿਸਤਾਨ ਦੇ ਵਿੱਚ ਬੜੀ ਸ਼ਾਂਤਮਈ ਪ੍ਰਦਰਸ਼ਨ ਕੀਤਾ। ਇਹ ਪ੍ਰਦਰਸ਼ਨ ਕਰਨ ਦਾ ਮਤਲਬ ਸਾਡਾ ਕਿਸੇ ਵੀ ਅਨੁਸ਼ਾਸਨ ਨੂੰ ਭੰਗ ਕਰਨ ਦਾ ਨਹੀਂ। ਕੋਵਿਡ-19 ਮੱਦੇਨਜ਼ਰ ਰੱਖਦੇ ਹੋਏ ਅਸੀਂ ਥੋੜ੍ਹਾ ਇਕੱਠ ਕੀਤਾ। ਇਸ ਦਾ ਮਤਲਬ ਇਹ ਨਹੀਂ ਹੈਗਾ ਵੀ ਕਿ ਸਾਡੇ ਲਵੇ ਕੋਈ ਪਾਵਰ ਨਹੀਂ ਜਾਂ ਪ੍ਰੋਟੈਸਟ ਨਹੀਂ ਕਰ ਸਕਦੇ, ਪਰ ਅਸੀਂ ਕਿਸਾਨ ਵੀਰਾਂ ਨੂੰ ਇਹ ਵਾਅਦਾ ਕਰਦੇ ਹਾਂ ਵੀ ਅਸੀਂ ਹਰ ਵੇਲੇ ਉਹਨਾਂ ਦੇ ਨਾਲ ਆਵਾਂਗੇ। ਜਿਵੇਂ ਕਿ ਅੱਜ ਤੁਸੀਂ ਆਪਾਂ ਇਤਿਹਾਸ ਦੇ ਵਿੱਚ ਵੀ ਨਜ਼ਰ ਮਾਰੀਏ, ਬੜੀਆਂ ਬੜੀਆਂ ਜਿਹੜੀਆਂ ਕਿ ਗਦਰ ਲਹਿਰ ਜਾਂ ਹੋਰ ਵੀ ਲਹਿਰਾਂ ਜਿਹੜੀਆਂ ਕਿ ਆਜ਼ਾਦੀ ਪ੍ਰਤੀ ਹੋਈਆਂ ਨੇ, ਉਹ ਵਿਦੇਸ਼ ਦੀ ਧਰਤੀ 'ਤੇ ਉੱਠੀਆਂ ਨੇ। ਉਸੇ ਦਿਨ ਬਰਕਰਾਰ ਅਸੀਂ ਆਪਣੇ ਵੀਰਾਂ ਨੂੰ ਉਹਨਾਂ ਦਾ ਨਾਰਾ ਮਾਰਦੇ ਵੀ ਅਸੀਂ ਉਹਨਾਂ ਦੇ ਨਾਲ ਅਤੇ ਸਾਰੇ ਵੀਰ ਵੀ ਉਹਨਾਂ ਨਾਲ ਨੇ। ਅਸੀਂ ਅੱਜ ਵੀ ਹਰ ਇੱਕ ਵੀਕਐਂਡ 'ਤੇ ਜਾਂ ਹਰ ਇੱਕ 3-4 ਦਿਨ ਪ੍ਰੋਟੈਸਟ ਕਰਾਂਗੇ ਤਾਂ ਕਿ ਸੋਸ਼ਲ ਮੀਡੀਆ ਦੇ ਰਾਹੀਂ ਅਸੀਂ ਉਹਨਾਂ ਨੂੰ ਆਵਾਜ਼ ਕਰਾਂਗੇ। ਕਿ ਹੋਰ ਕੋਈ ਮੀਡੀਆ ਤਾਂ ਪ੍ਰੋਟੈਸਟ ਨਹੀਂ ਕਰ ਰਿਹਾ, ਬਾਹਰ ਮੀਡੀਆ ਦੇ ਵਿੱਚ ਗੱਲ ਪਹੁੰਚੂਗੀ ਤਾਂ ਇੱਕ ਵੱਡੇ ਲੈਵਲ 'ਤੇ ਸਾਡੀ ਸਰਕਾਰ ਨੂੰ ਪਤਾ ਲੱਗੂਗੀ। ਅਸੀਂ ਸਿਰਫ ਅਤੇ ਸਿਰਫ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਉਹ ਜਿਸ ਹਿਸਾਬ ਨਾਲ ਡਿਕਟੇਟਰਸ਼ਿਪ ਰਾਜ ਕੋਪਣਾ ਚਾਹੁੰਦੇ ਨੇ ਪੰਜਾਬ 'ਤੇ, ਬਹੁਤ ਹੀ ਗਲਤ ਹੈ। ਕਿਉਂਕਿ ਜੇ ਉਹਨਾਂ ਨੇ ਕਿਸਾਨ ਹਦਾਇਤੀ ਬਿੱਲ ਪਾਸ ਕੀਤੇ ਨੇ ਤਾਂ ਉਹ ਫਿਰ ਕਿਸਾਨਾਂ ਨੂੰ ਮਨਜ਼ੂਰ ਹੋ ਜਾਣੇ ਸੀ, ਪਰ ਉਹ ਕਿਸਾਨ ਹਦਾਇਤੀ ਨੇ, ਕਿਸਾਨ ਵਿਰੋਧੀ ਨੇ, ਤਾਂ ਕਰਕੇ ਉਹਨਾਂ ਦਾ ਵਿਰੋਧ ਕਰਦੇ ਨੇ ਅਤੇ ਅਸੀਂ ਉਹਨਾਂ ਦਾ ਸਾਥ ਦਿੰਦੇ ਹਾਂ। ਵੀ ਅਸੀਂ ਇਹਨਾਂ ਨੂੰ ਵਾਅਦਾ ਕਰਦੇ ਹਾਂ ਵੀ ਜੇ ਕਿਸੇ ਵੀ ਮਦਦ ਦੀ ਜ਼ਰੂਰਤ ਹੋਵੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਅਸੀਂ ਫਿਜ਼ੀਕਲੀ ਤੌਰ 'ਤੇ ਵੀ ਅਤੇ ਆਪਣੇ ਆਰਥਿਕ ਤੌਰ 'ਤੇ ਵੀ ਉਹਨਾਂ ਦੇ ਨਾਲ ਆਗੇ। ਜਦੋਂ ਕਿਸੇ ਵੀ ਮਦਦ ਦੀ ਲੋੜ ਆ ਤਾਂ ਅਸੀਂ ਉਦੋਂ ਵਿਦੇਸ਼ ਦੀ ਧਰਤੀ ਤੋਂ ਹਰ ਨਾਰਾ ਮਾਰਦੇ ਹਾਂ। ਜੇ ਪ੍ਰੋਟੈਸਟ ਅੱਗੇ ਵੱਧਦਾ ਹਜੇ ਵੀ ਸਰਕਾਰ ਨਹੀਂ ਬਦਲੂਗੀ ਤਾਂ ਅਸੀਂ ਉਦੋਂ ਆਪਣੇ ਪੰਜਾਬ ਦੇ ਵਿੱਚ ਆ ਕੇ ਵੀ ਪ੍ਰਦਰਸ਼ਨ ਕਰਾਂਗੇ, ਉਹਦੇ ਵੀ ਵਚਨ ਵੱਧਾਂਗੇ ਅਤੇ ਜਿੰਨਾ ਟਾਈਮ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਅਸੀਂ ਇਸੇ ਤਰ੍ਹਾਂ ਮੁਜ਼ਾਹਰੇ ਕਰਾਂਗੇ, ਪਰ ਸ਼ਾਂਤਮਈ ਦੇ ਢੰਗ ਦੇ ਨਾਲ। ਪਰ ਕਿਉਂਕਿ ਅਸੀਂ ਵਿਦੇਸ਼ ਦੀ ਧਰਤੀ 'ਤੇ ਕੋਈ ਵੀ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਜੇ ਇਹ ਸਾਡੀਆਂ ਮੰਗਾਂ ਉੱਥੇ ਨਾ ਪੂਰੀਆਂ ਹੋਈਆਂ ਤਾਂ ਅਸੀਂ ਪੰਜਾਬ ਦੇ ਵਿੱਚ ਆ ਕੇ ਹਰ ਇੱਕ ਕਦਮ ਕਰਾਂਗੇ ਜਿਹੜਾ ਕਿ ਸਾਡੇ ਹਿੱਤ ਦੇ ਵਿੱਚ ਹੋਊ। ਇੱਥੇ ਵੀ ਇੱਥੋਂ ਦੀ ਧਰਤੀ ਦੇ ਵੀ ਜੇ ਕੋਈ ਵੀ ਵੀਰ ਭਰਾ ਆਪਣਾ ਕਿਸੇ ਵੀ ਤਰ੍ਹਾਂ ਜਿੱਦਾਂ ਹੁਣ ਆਪਾਂ ਸਾਰੇ ਵੀਰਾਂ ਨੇ ਰਲ ਕੇ ਆਪਾਂ ਇਹ ਪ੍ਰੋਗਰਾਮ ਲਿਖਿਆ ਵਾ, ਆਪਣਾ ਜਿੱਦਾਂ ਬਾਈ ਨੇ ਦੱਸਿਆ ਵੀ ਸਿਰਫ ਆਪਾਂ ਇਹ ਦਿਖਾਉਣਾ ਸਰਕਾਰ ਨੂੰ ਵੀ ਜਿਹੜੇ ਪੰਜਾਬ ਭੁੱਲ ਗਏ, ਪੰਜਾਬ ਦੇ ਹੱਕਾਂ ਨੂੰ ਨਹੀਂ ਭੁੱਲ ਗਏ, ਅਸੀਂ ਵੀ ਓਨਾ ਹੀ ਸਾਡੀ ਵੀ ਦਿਲਾਂ 'ਚ ਦਰਦ ਆ ਜਦੋਂ ਉੱਥੇ ਰਹਿੰਦੇ ਨੇ ਦਰਦ, ਉੱਥੋਂ ਜੇ ਅਸੀਂ ਆਏ ਹਾਂ ਤਾਂ ਉਹਨਾਂ ਦੇ ਸਿਰਾਂ 'ਤੇ ਇੱਥੇ ਆਏ ਹਾਂ, ਜੇ ਇੱਥੇ ਬੈਠੇ ਹਾਂ ਅਸੀਂ ਉਹਨਾਂ ਦੇ ਲਈ ਬੈਠੇ ਹਾਂ। ਇੱਥੇ ਹੋਰ ਵੀ ਕੋਈ ਵੀਰ ਭਰਾ ਆਪਣਾ ਜਿਵੇਂ ਅੱਜ ਆਪਾਂ ਸਾਰਿਆਂ ਨੇ ਇਹ ਪ੍ਰੋਗਰਾਮ ਲਿਖਿਆ, ਕਿਸੇ ਵੀ ਹੋਰ ਇੱਥੇ ਆਸੇ ਪਾਸੇ ਆਪਣੇ ਕੋਈ ਵੀ ਬੰਦਾ ਕੋਈ ਪ੍ਰੋਗਰਾਮ ਇਹੋ ਜਿਹਾ ਉਲੀਕਦਾ ਕਦੋਂ ਵੀ ਕਿਸੇ ਵੀ ਦਿਨ, ਜਿੰਨਾ ਟਾਈਮ ਇਹ ਮੰਗਾਂ ਜੋ ਉਹਨਾਂ ਨੇ ਆਪਣੀਆਂ ਕਿਸਾਨ ਵੀਰਾਂ ਨੇ ਉੱਥੇ ਰੱਖੀਆਂ ਜਾਂ ਮਜ਼ਦੂਰਾਂ ਨੇ ਆਪਣੇ ਰੱਖੀਆਂ, ਸਰਕਾਰ ਉਹ ਨਹੀਂ ਮੰਗਦੀ, ਜੋ ਬਿੱਲ ਉਹਨੇ ਪਾਸ ਕੀਤੇ ਆ ਉਹਨਾਂ ਤੋਂ ਪਿੱਛੇ ਨਹੀਂ ਹਟਦੇ, ਉਨਾ ਟਾਈਮ ਇਹ ਉਵੇਂ ਹੀ ਜਾਰੀ ਰਹੂਗਾ। ਇੱਥੇ ਜਿੰਨੇ ਵੀ ਵੀਰ ਭਰਾ ਪਹੁੰਚੇ ਅਸੀਂ ਸਾਰਿਆਂ ਲਈ ਇਹ ਬਦਲ ਵੱਧਦਾ, ਜੇ ਇੱਥੇ ਤੁਹਾਡਾ ਕੋਈ ਹੋਰ ਵੀ ਵੀਰ ਭਰਾ ਕਿਸੇ ਵੀ ਤਰ੍ਹਾਂ ਦਾ ਉਪਰਾਲਾ ਕਰਦਾ ਗਾ ਇਹੋ ਜਿਹੇ ਮਤਲਬ ਤੌਰ 'ਤੇ ਕਿਸਾਨੀ ਦੇ ਤੌਰ 'ਤੇ ਜਾਂ ਮਜ਼ਦੂਰਾਂ ਦੇ ਹੱਕ 'ਚ, ਤਾਂ ਆਪਾਂ ਉਹਦੇ ਨਾਲ ਖੜ੍ਹੇ ਹਾਂ, ਉਹ ਸਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਸੰਪਰਕ ਕਰ ਸਕਦਾ ਗਾ। ਅਤੇ ਸਾਰੇ ਵੀਰ ਜਿੰਨੇ ਵੀ ਆ ਇਹ ਇੱਥੇ ਆਪਾਂ ਗੁਰਦੁਆਰਾ ਸਾਹਿਬ ਖੜ੍ਹੇ ਹਾਂ ਮਹਾਰਾਜ ਮੁਰੀ ਅਰਦਾਸ ਕਰਕੇ, ਅੱਜ ਆਪਾਂ ਇੱਥੇ ਪਹਿਲਾਂ ਪਹੁੰਚੇ ਸੀ ਤਾਂ ਆਪਾਂ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਆਪਾਂ ਵਚਨਬੱਧ ਹਾਂ, ਜਿੰਨਾ ਟਾਈਮ ਉਹ ਮੰਗਾਂ ਸਾਡੀਆਂ ਨਹੀਂ ਪੂਰੀਆਂ ਕਰਦੇ ਆਪਾਂ ਇੱਥੋਂ ਨਹੀਂ ਕਰਦੇ। ਆਪਾਂ ਆਪਣੇ ਜਿੱਥੇ ਆਪਣਾ ਜੋ ਸਟੈਂਡ ਅੱਜ ਆਪਾਂ ਇੱਥੇ ਸ਼ੁਰੂ ਕੀਤਾ ਆਪਾਂ ਉਹਦੇ 'ਤੇ ਖੜ੍ਹੇ ਹਾਂ, ਸਰਕਾਰ ਨੂੰ ਚਾਹੀਦਾ ਗਾ ਬਈ ਉਹ ਸਾਡੇ ਵੀਰਾਂ ਦੀਆਂ ਸਾਡੇ ਭਰਾਵਾਂ ਦੀਆਂ ਉੱਥੇ ਗੱਲਾਂ ਨਾ ਅਣਗੌਲੀਆਂ ਕਰੇ, ਨਾ ਕਿ ਉਹਨਾਂ ਦੇ ਵਾਟਰ ਕੈਨਨ ਮਤਲਬ ਸੱਟ ਕੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰੇ, ਅਤੇ ਨਹੀਂ ਤਾਂ ਫਿਰ ਜਿੱਦਾਂ ਇੱਥੋਂ ਪਹਿਲਾਂ ਜਿੱਦਾਂ ਬਾਈ ਨੇ ਸਾਹਿਬ ਗਦਰ ਲਹਿਰਾਂ ਵਾਲੀ ਆਵਾਜ਼ ਉੱਠੀ ਸੀ ਉਸੇ ਤਰੀਕੇ ਨਾਲ ਆਵਾਜ਼ ਹੁਣ ਵੀ ਉੱਠੂਗੀ ਨੌਜਵਾਨ ਹਜੇ ਵੀ ਜਾਗਦੇ। ਤਾਂ ਗਲੋਬ ਐਡਵਾਈਸ ਓਵਰਸੀਜ ਐਜੂਕੇਸ਼ਨ ਅਤੇ ਇਮੀਗ੍ਰੇਸ਼ਨ ਕੰਪਨੀ ਹੈਗੀ ਹੈ, ਸਾਨੂੰ 35 ਸਾਲ ਦਾ ਐਕਸਪੀਰੀਅੰਸ ਹੈ। ਅਸੀਂ ਬੱਚਿਆਂ ਨੂੰ ਉਹਨਾਂ ਦੇ ਪ੍ਰੋਗਰਾਮ ਸਿਲੈਕਸ਼ਨ ਅਤੇ ਸਕੋਲਰਸ਼ਿਪਸ ਵਿੱਚ ਹੈਲਪ ਕਰਦੇ ਹਾਂ। ਅਸੀਂ ਬੱਚਿਆਂ ਨੂੰ ਅਪ ਟੂ 50 ਲੱਖ ਤੱਕ ਸਕੋਲਰਸ਼ਿਪਸ ਲੈ ਕੇ ਦਿੱਤੀਆਂ ਹੋਈਆਂ ਨੇ। ਅਸੀਂ ਅਤੇ ਬੱਚਿਆਂ ਦੇ ਵੀਜ਼ਾ LORs SOP 'ਚ ਹੈਲਪ ਕਰਦੇ ਹਾਂ, ਅਤੇ ਪੋਸਟ ਲੈਂਡਿੰਗ ਸਰਵਿਸਿਜ਼ ਵਿੱਚ ਏਅਰਪੋਰਟ ਪਿਕਅਪ ਅਤੇ ਉਹਨਾਂ ਦੀ ਟੈਂਪਰੇਰੀ ਅਕੋਮੋਡੇਸ਼ਨ ਦਾ ਇੰਤਜ਼ਾਮ ਵੀ ਕਰਦੇ ਹਾਂ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ।